शिमारू के नए वीडियोस के लिए सब्सक्राइब कीजिए और बेल आइकन को दबाना न भूलें। मेरी तेरे उत्ते अखनी तवी तवालिए नी तवी तवालिए नी तवी तवालिए ओ चिंद्र पैने ओ दूध च पत्ती पा बड़ा घैंट मुश्क हुंदा लगदा मेरे आस्ते चुल्हे ते चाड़ी बैठी है कुछ मेरी भैन। हाँ प्रसाद बना रही है पीके वास्ते। हाँ हैं हाँ। पता नहीं किधर गया पीके दीदा नहीं किधर मोदन के घरे परसों खंड पढ़दा प्रकाश सी आज भोग पैना है ओदे दा पीके बिना कुछ खादे पीते पाठे सुनी जा रही है। हैं और भुखा ही बैठा ले होर की तू आए कर वीरे जाके खेत तो साग तोड़ लिया आज मैं ओदे वास्ते मक्की दी रोटी ते सरों दा साग बनाऊंगी बड़ा ही पसंद है उन्हें। हां मैं जाके साग लेऊंगा। हाँ। नाले की पता आपा नु भी रब नु मिला दे इस बहाने आपा भी मिल लांगे अक्सर साडी भी कोई इज्जत है। होर देख ला वीरे बंदे दा मत्था पड़ के दस दंदा भी ओदे दिल दे विच की है कहंदे भी ओदे वाली दुनिया विच ना कोई अमीर दा फर्क है ना कोई गरीब दा कुड़ी मुंडे दा जमा ही कोई फर्क नहीं करदा। हाँ होर बड़ा बंदा चंगा ऐ कर मेरे वास्ते भी थोड़ा जा बचा के रखी। आहो चंगा बाबे मराने दी सौ तू ता मेरी जिंदगी है एक तेरी सौ एक वर्दी दी मैं कदे झूठी नहीं खादी इस साल तो आपा व्याह करा ही लेना इस बार आपा दोवां अगले साल तीन होवांगे। मैं नहीं जी तू मेरे बापू भाने पकौड़े ने अपने व्याह की गल कर ला कदों तक आपा लुक लुक के मिलते रहांगे। ओए उदे चक्कर चूंडे तो डर लगता नाले मैं कल सिविल चाहूंगा पीके नूं देखण उत्थे जरूर मिली मैनू। मैं भी मिली सी जी पीके नूं मैं उन्हूं अपने व्याह बारे पुछया सी मर जाना चुप ही कर गया एदा मतलब हो जू। जी तू मैनूं प्यार तां करदा ना लाहौर ताही तां तैनूं मिलन लग गया वर्दी च नाले मैं तां तैनूं ये दसण आया सी भंती टॉट ने CID करती कहिंदा कैले बुढ़े की मोटर ते दारू वाली ढोली पाई हुई है तेरे पापे दा ते रूप दा नाम आउंदा भंती टॉट दे मर जाण बचड़े। ओ तू डरना मैं थानेदार नूं दसता वी भाना भगौड़ा मेरा होण वाला सौरा कहिंदा कोई चक्कर नहीं कट लैण दे कट लैण दे असीं नहीं मारदे छापा पर पुलिसिए किसी दे मित नहीं हुंदे जी। ओए तू तां चंगा जी नाले गल सुण मेरे फोन च मियां दा कूपन तां पवा दे तू तां मेरा एजी आ। एजी नहीं मैं तां तेरा 4G आ नेट पैक भी पवा दूं नाले तू मैसेज बाले कैंड पे दियूनी आ। मैं एक नवा शेर लिखिया जी सुना सोने दा किल माईया हाय सोने दा किल माईया जे तेनू छुट्टी ना मिले मेनू फर लो ते मिल माईया लव यू है यही मेरे वल्लों आ जी। गल पीके तू उदास क्यों है जिस घर च पाठ हो रहा सी परिवार दे किसे भी मेंबर ने बैठ के पाठ नहीं सुनिया जे पाठ सुनना ही नहीं सी फिर करवाउण दा की फायदा घर च काम भी तो करने हुंदे ने घर दा कोई मेंबर तो बैठ के सुने नाले पाठ करन वाले भी मन ला के पाठ नहीं सी कर रहे इंज लग रहा सी जिवें टाइम टपा रहे होण वार वार घड़ी वाली वेखी जांदे सी। ओए ओ तां पाड़े दे ग्रंथी हुंदे ने तू ऐवें किसे तो छित्तर खाएगा उई भौंकी जांदा है। ओ मेरी गल सुन पीके सही कहंदा है अजकल तां रवाज ही चल पिया आ बड़े बड़े गुरुद्वारां च 4-5 हज़ार दे के पाठ करा दिंदे ने आप तां लोक भोग वाले दिन ही जांदे ने हुक्मनामा लैण ते सरूपा लैण वास्ते कई तां मां दे पुत पैसे जमा करा के मुड़ के जांदी नहीं। उस दा की फायदा पाठ घरे करवाउणा चाहीदा उस नूं बैठ के सुनना चाहीदा ते उस ते अमल भी करना चाहीदा। साडे तां ओ बड़े बड़े नहीं अमल करदे करदे चाहे नहीं करदे तू आप कदे गुरुद्वारे गया बहुत कुछ श्री गुरु ग्रंथ साहिब जी विच विज्ञानियों ने जो खोज करके अज पता लगाया कि धरती तो इलावा भी होर ग्रह ने वो श्री गुरु नानक देव जी ने अज तो 500 साल पहला बाणी विच लिख दिता सी धरती होर परे होर लख अगासा अगास। श्री गुरु नानक देव जी बहुत वड्डे विज्ञानी होए ने जो अज हो रहा ते जो कल होना सारा कुछ बाणी दे विच दर्ज आ ताही तां असीं श्री गुरु ग्रंथ साहब नूं अपना गुरु मानदे आ पर उसदे मुताबक भी तां चलो। लै पीके बई मैं तेरे लिए गीता बाइबल ते कुरान लैके आया तू जदों ये पढ़ लिया मैं सत्कार सहित वापस कर आऊंगा। पुत मैं पिछला कमरा धो के नवे कपड़े बिछाते ने तू सत्कार नाल रख दे इन्हां नूं अंदर तू भी सुचम रखी ओने दिन दारू ना झुलसणी किते। मेरा दिमाग खराब है मैं पागल हां भी दारू पीऊंगा
ਨਾਲੇ ਗੱਲ ਸੁਣ ਜੇ ਪੀ ਵੀ ਲਈ ਨਾ ਮੈਂ ਖੇਤ ਪੈ ਜੂ। ਇਹ ਬੰਦਾ ਸੁਧਰ ਨਹੀਂ ਸਕਦਾ ਕਦੇ, ਸਭ ਲੱਛਣਾਂ ਦਾ ਪਤਾ ਹੈ ਮੈਨੂੰ। ਚਾਚਾ ਚਾਚਾ ਤੇਰੀ ਤਾਂ ਬੈਲੀ ਚੜਾਈ ਹੈ, ਤੇਰੀ ਸੋ ਤੇਰੀ ਤਾਂ ਇੰਨੀ ਚੜਾਈ ਹੈ, ਉਨੀ ਤਾਂ ਨਿਆਣਾ ਦੇਵੀ ਦੀ ਚੜਾਈ ਨਹੀਂ ਹੋਣੀ। ਚਾਚਾ ਜਿਹੜੀ ਸਾਡੀ ਗਵਾਂਢਣ ਨੀ, ਰੋਜ਼ ਕਹੂ ਬੇਪਾਨਿਆ ਮੈਨੂੰ ਰੂਪ ਦਾ ਨੰਬਰ ਦੇ ਦੇ, ਮੈਨੂੰ ਰੂਪ ਦਾ ਨੰਬਰ ਦੇ ਦੇ, ਮੈਂ ਨੀ ਦਿੰਦਾ ਚਾਚਾ। ਤੂੰ ਕਿਉਂ ਨੀ ਦਿੱਤਾ ਓਏ? ਮੁੜ ਕੇ ਤੇਰਾ ਕੀ ਹੈ, ਦਾਰੂ ਪੀ ਕੇ ਉਹਨਾਂ ਦੇ ਘਰੇ ਜਾ ਵੜੇਗਾ ਫਿਰ ਸਿੰਦਰ ਖਾਏਗਾ। ਆਹੋ ਚਾਚਾ ਇੱਕ ਕੰਮ ਹੋਰ ਕਰ ਦੇ, ਹਜ਼ਾਰ ਕੁ ਰੁਪਈਆ ਤਾਂ ਦੇ ਦੇ। ਓਏ ਤੈਂ ਕੀ ਕਰਨਾ, ਮੇਰੇ ਛਾਲੇ ਦਾ ਵਿਆਹ ਏ, ਤੈਨੂੰ ਪਤਾ ਵੀ ਛੋਰੀ ਜਾਣਾ, ਤਾਂ ਕਰਕੇ 1000 ਰੁਪਈਆ ਚਾਹੀਦਾ। ਓ ਤੂੰ ਕਹਿ ਕੇ ਦੋ ਦਿਨ ਜਾਣਾ ਹੈ, ਮਹੀਨਾ ਮਹੀਨਾ ਸਾਰਾ ਤੋਂ ਮੁੜਦਾ ਨੀ ਹੈਗਾ, ਇੱਥੇ ਸਾਰੀ ਕਣਕ ਵੱਢਣ ਵਾਲੀ ਪਈ ਆ। ਲੈ ਚਾਚਾ ਛਾ ਤੈਨੂੰ ਪਤਾ ਜਦੋਂ ਮੈਂ ਛੋਰੀ ਜਾ ਵੜਦਿਆਂ, ਮੇਰਾ ਤਾਂ ਛੋਰਾ ਕਹਿੰਦਾ ਵੀ ਭਾਨੇ ਤੂੰ ਛੋਰੀਆਂ ਹੀ ਰਲ ਜਾ ਛੀਰੀ, ਪਰ ਮੈਂ ਨੀ ਰਲਦਾ, ਮੈਂ ਕਿਹਾ ਕੱਲੇ ਕਹਿੰਦੇ 20,000 ਹੋ ਗਏ ਆ, ਨਾਲੇ ਸਾਡੀ ਤਾਂ ਛਿੰਦੋ ਜਮਾ ਹੀ ਨੀ ਮੰਨਦੀ ਗੀ, ਵੇ ਕਹਿੰਦੀ ਪਾਪਾ ਜੀ ਇੱਥੇ ਹੀ ਰਹਿਣਾ। ਆ ਕੇ ਮੈਂ ਪਾੜ ਰੱਖਿਆ ਕੁਛ ਹੋਰ ਪਾ ਲਾਗਾ। ਚਾਚਾ ਤੂੰ ਤਾਂ ਬਾਲਾ ਪਿਆੜਤਾ ਹੁਣ, ਚਾਚਾ ਛਿੰਦੋ ਨੇ ਪ੍ਰਿਅਛ ਕਰਦੀ ਸੀ, ਪ੍ਰਿਅਛ ਕਰਦੀ ਕਰਦੀ ਨੇ ਪ੍ਰਿਅਛ ਲਾਤੀ। ਚਾਚਾ ਜਿਹੜਾ ਤੇਰਾ ਖੱਟਾ ਜਾ ਸੂਟ ਨੀ ਖੱਟਾ ਖਟਿਓਰ, ਓਹੋ ਦੇ ਦੇ ਮੈਨੂੰ ਵਿਆਹ ਜਾਲ ਦੂ। ਓਏ ਐ ਕਰੀ ਆਪਦੀ ਚਾਚੀ ਤੋਂ ਲੈ ਜੀ ਜਾ ਕੇ ਕਰੋ। ਚਾਚਾ ਬਾਲਾ ਵਧੀਆ ਸੁਭਾਅ ਤੇਰਾ, ਬਾਲਾ ਨੇਕ ਸੁਭਾਅ। ਲੈ ਇੱਜ਼ਤ ਆ ਗਈ ਇਹਦੇ ਵੱਡਿਆਂ ਦੀ, ਖਾਂਦੇ ਤੇਰਾ ਹੈ ਹਰਖ ਮੈਨੂੰ ਚੜ ਜਾ, ਤੇਰੀ ਸੋਏ ਨੂੰ ਦੇਖ ਕੇ ਨਾ ਮੇਰੀਆਂ ਅੱਖਾਂ 'ਚ ਖੂਨ ਉਤਰਿਆ ਆਉਂਦਾ। ਰੋਣਾ ਮਹਾਰਾਜ ਆਲਾ ਪਾਪ ਐਗ, ਤੈਨੂੰ ਤਾਂ ਬਾਲੇ ਵਧੀਆ ਰਿਸ਼ਤੇਦਾਰ ਮਿਲੇ ਆ, ਸੇਵਾ ਕਰਿਆ ਕਰ। ਚਾਚਾ ਆਹ ਪਿਆਦੇ ਨੂੰ ਵੱਡ ਫਹਾ ਇਹਦਾ। ਓ ਜੋਰਿਆ ਤਾਂ ਉਧਰ ਲਿਖਿਆ ਨਹੀਂ ਬਣਿਆਗਾ ਮੋਟਰ ਤੇ ਵੀ ਇੱਥੇ ਜੋਰੇ ਦਾਉਣਾ ਸਖਤ ਮਨਾ ਹੈ? ਉਹ ਤਾਂ ਜਵਾਕ ਲੈ ਗਏ। ਚਾਚਾ ਹੋਰ ਨਾ ਕਤੇ ਇਹਦਾ ਮੈਥੋਂ ਕਤਲ ਹੋ ਜੇ। ਚਾਚਾ ਮੈਂ ਤਾਂ ਜਾਣਾ ਇਹਨੂੰ ਦੇਖ ਕੇ ਤਾਂ ਮੇਰੀਆਂ ਅੱਖਾਂ ਚੋਂ ਖੂਨ ਉਤਰਿਆ ਆਉਂਦਾ, ਮੈਂ ਤਾਂ ਜਾਣਿਆ ਚਾਚਾ। ਰੂਪ ਕਰਕੇ ਮਗਰ ਨਾ ਲੱਗ, ਅਕਸਰ ਸਾਡੀ ਕੋਈ ਇੱਜ਼ਤ ਹੈ, ਤੂੰ ਪਾ ਪੈਗ ਪਾ ਲਿਆ ਫੜਾ ਝੁਲਸ ਲੈ ਤੇਰਾ ਤਾਂ ਫਾ। ਉਹ ਜਵਾਕ ਆ ਗਿਆ ਲੁਕੋ ਦੇ। ਆਜੋ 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 ਸਾਫ ਕਰਤਾ ਮੈਂ, ਆਜੋ। ਹੋ ਰਹਿਣ ਦੇ ਮਾਮਾ, ਮੈਂ ਤੇਰੀ ਇਹਨੂੰ ਸਾਰੀ ਕੰਸ ਵਾਲੀ ਸਟੋਰੀ ਸੁਣਾਤੀ। ਮੈਂ ਗੀਤਾ ਪੜ੍ਹੀ, ਕੁਰਾਨ ਪੜ੍ਹਿਆ, ਬਾਈਬਲ ਪੜ੍ਹੀ, ਗੁਰੂ ਗ੍ਰੰਥ ਸਾਹਿਬ ਜੀ ਵੀ ਸੁਣਿਆ, ਸਭ ਦੇ ਉਪਦੇਸ਼ ਇੱਕੋ ਜਿਹੇ ਨੇ, ਫਿਰ ਤੁਹਾਡੇ ਲੋਕ ਕਿਉਂ ਨਹੀਂ ਸਮਝਦੇ, ਕਿਉਂ ਲੜਦੇ ਆਪਸ ਦੇ ਵਿੱਚ? ਓਏ ਪੀਕੇ ਕੱਟੜ ਤਾਂ ਕਿਸੇ ਵੀ ਧਰਮ 'ਚ ਹੋਵੇ ਨਾ, ਇਹ ਮੇਰੇ ਸਾਲੇ ਦੀ ਬੁਰੀ ਹੁੰਦੀ ਹੈ। ਇਸੇ ਧਰਮ ਦੇ ਵਿਰੋਧ ਨੇ ਤੁਹਾਡੀ ਗੁਲਾਮੀ ਵਧਾਈ ਆ, ਕਿਸੇ ਵੀ ਗ੍ਰੰਥ ਵਿੱਚ ਇਹ ਨਹੀਂ ਲਿਖਿਆ ਕਿ ਧਾਰਮਿਕ ਸਥਾਨ ਸੋਨੇ ਦੇ ਹੋਣੇ ਚਾਹੀਦੇ ਨੇ, ਸਗੋਂ ਇਹ ਲਿਖਿਆ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕਾ। ਕਰੋੜਾਂ ਲੋਕ ਭੁੱਖੇ ਸੌਂਦੇ ਨੇ, ਕਰੋੜਾਂ ਲੋਕਾਂ ਦੇ ਸਿਰ 'ਤੇ ਛੱਤ ਹੈ ਨਹੀਂ, ਤੁਸੀਂ ਉਹਨਾਂ ਦੀ ਮਦਦ ਕਿਉਂ ਨਹੀਂ ਕਰਦੇ? ਸਕੂਲਾਂ ਦੇ ਸਿਰ 'ਤੇ ਛੱਤਾਂ ਹੈ ਨਹੀਂ ਜਿੱਥੋਂ ਗਿਆਨ ਪ੍ਰਾਪਤ ਹੁੰਦਾ, ਜਿੱਥੋਂ ਅੰਧ ਵਿਸ਼ਵਾਸ ਪੈਦਾ ਹੁੰਦਾ, ਉੱਥੇ ਤੁਸੀਂ ਸੋਨਾ ਥੱਪੀ ਜਾਂਦੇ ਹੋ। ਬਾਹਲੀਆਂ ਸਿਆਣੀਆਂ ਗੱਲਾਂ ਕਰਦਾ ਯਾਰ ਤੂੰ, ਸਾਡੇ ਤਾਂ ਸਿਰ ਉੱਪਰ ਦੀ ਲੰਘ ਜਾਂਦੇ ਨੇ ਤੇਰੀਆਂ ਗੱਲਾਂ। ਅਸੀਂ ਤੁਹਾਡੇ ਵਾਂਗੂ ਹਥਿਆਰਾਂ 'ਤੇ ਪੈਸੇ ਨਹੀਂ ਖਰਚਦੇ, ਨੌਜਵਾਨਾਂ ਨੂੰ ਨਸ਼ਿਆਂ 'ਤੇ ਨਹੀਂ ਲਾਉਂਦੇ, ਅਸੀਂ ਪੜ੍ਹਾਈ 'ਤੇ ਪੈਸਾ ਖਰਚ ਕਰਦੇ ਹਾਂ, ਵਿਗਿਆਨ 'ਤੇ ਪੈਸਾ ਖਰਚ ਕਰਦੇ ਹਾਂ। ਸੋਚ ਬਦਲੋ, ਸੋਚ ਬਦਲਣ ਨਾਲ ਇਨਸਾਨ ਬਦਲਦੇ ਨੇ, ਇਨਸਾਨ ਬਦਲਣ ਨਾਲ ਦੇਸ਼ ਬਦਲਦੇ ਨੇ, ਅਤੇ ਦੇਸ਼ ਬਦਲਣ ਨਾਲ ਦੁਨੀਆ ਬਦਲਦੀ ਹੈ। ਉਹ ਪੀਕੇ ਯਾਰ ਸਾਡੇ ਲੋਕਾਂ ਦੀ ਸੋਚ ਨਹੀਂ ਬਦਲ ਸਕਦੀ। ਉਹ ਪੀਕੇ ਸਦੀਆਂ ਪਹਿਲਾਂ ਵੀ ਲੋਕ ਕੁੜੀਆਂ ਮਾਰਦੇ ਸੀ ਤੇ ਅੱਜ ਵੀ ਮਾਰਦੇ ਨੇ। ਸੋਚ ਕੀ ਬਦਲਣੀ ਹੈ, ਜਿਵੇਂ ਸਿਆਣੇ ਕਹਿੰਦੇ ਨੇ ਇੱਥੇ ਤਾਂ ਰਾਜੇ ਦਾ ਮੁੰਡਾ ਰਾਜ ਕਰਦਾ। ਇਤਿਹਾਸ ਦੱਸਦਾ ਜਦੋਂ ਰਾਜ ਜੱਦੀ ਹੋ ਜਾਵੇ ਤੇ ਸਾਰੇ ਅਹੁਦੇ ਰਿਸ਼ਤੇਦਾਰਾਂ ਕੋਲੇ ਹੋਣ, ਉਦੋਂ ਦੇਸ਼ ਕਦੇ ਵੀ ਤਰੱਕੀ ਨਹੀਂ ਕਰ ਸਕਦਾ, ਸਗੋਂ ਕਮਜ਼ੋਰ ਤੇ ਕਰਜ਼ਾਈ ਹੁੰਦਾ। ਤੁਸੀਂ ਤਾਂ ਟੇਕ ਲਓ ਮੱਥਾ। ਉਹ ਨਾ ਨਾ ਮਾਂ, ਅਸੀਂ ਤਾਂ ਇੱਥੇ ਬਹਿ ਕੇ ਟੇਕ ਲਿਆ। ਬੇ ਚੰਗਾ ਫਿਰ, ਲੈ ਬਾਬੇ ਦੀ ਧੂਣੀ ਦਾ ਟਿੱਕਾ ਲਾ ਦਾਂ, ਕਿਤੇ ਮੇਰੇ ਪੁੱਤਾਂ ਨੂੰ ਨਜ਼ਰ ਹੀ ਨਾ ਲੱਗ ਜੇ। ਉਹ ਨਾ ਨਾ ਮਾਂ, ਸਾਨੂੰ ਕਿਹਦੀ ਨਜ਼ਰ ਲੱਗਣੀ ਆ? ਨਹੀਂ ਪੁੱਤ, ਨਜ਼ਰ ਤਾਂ ਪੱਥਰਾਂ ਨੂੰ ਵੀ ਪਾੜ ਦਿੰਦੀ ਹੈ, ਨਜ਼ਰ ਨਾਲ ਤਾਂ ਵੱਡੇ ਵੱਡੇ ਕਾਰੋਬਾਰ ਫੇਲ ਹੋ ਜਾਂਦੇ ਨੇ। ਜੇ ਨਜ਼ਰਾਂ ਲੱਗਣ ਨਾਲ ਕਾਰੋਬਾਰਾਂ 'ਚ ਘਾਟਾ ਪੈਂਦਾ ਤਾਂ ਅਬਾਨੀ ਤੇ ਟਾਟਾ ਵਰਗੇ ਕਦੋਂ ਦੇ ਸੜਕਾਂ 'ਤੇ ਆ ਜਾਣੇ ਸੀ।
जे सूरज नूं चढ़ाया जल सच्चियों सूरज तक पहुँचदा तां तुहाडे वर्गे लोकां ने उहनूं कदों दा ठंडा कर देना सी। पर आ पंडित तां कहिंदे ने जे जे पंडितां दे हवन भविख बदल सकदे तां उहनां दे न्याणे अरबपति हुंदे। नहीं पुत, पंडित तां इह वी कहिंदे ने वी हाथियां लकीरां ते सारा कुछ लिखिया हुंदा। मां, नसीब तां उहनां दे वी हुंदे ने जिन्हां दे हत्थ नहीं हुंदे। जदों असीं 9 महीने ढिड च हुंने आ तां साडियां मुठियां बंद रहिण करके इह रेखावां बणदियां ने। ਇਹੀ ਵਹਿਮ ਭਰਮ ਤਾਂ ਤੁਹਾਨੂੰ ਅੱਗੇ ਨਹੀਂ ਵਧਣ ਦਿੰਦੇ। ਅੱਛਾ, ਮੈਨੂੰ ਇਹ ਦੱਸੋ, ਸਭ ਤੋਂ ਵੱਧ ਪੂਜਾ ਸਰਸਵਤੀ ਦੀ ਕਿੱਥੇ ਹੁੰਦੀ ਆ? ਸਾਡੇ ਹਿੰਦੁਸਤਾਨ ਚ। ਪਰ ਬ੍ਰਿਲੀਅੰਟ ਬੱਚੇ ਜਾਪਾਨ ਚ ਪੈਦਾ ਹੁੰਦੇ ਨੇ। ਲਕਸ਼ਮੀ ਦੀ ਪੂਜਾ ਵੀ ਸਭ ਤੋਂ ਵੱਧ ਹਿੰਦੁਸਤਾਨ ਚ ਕਰਦੇ ਨੇ। ਆ ਅਮਰੀਕਾ ਸਭ ਤੋਂ ਪੈਸੇ ਵਾਲਾ ਮੁਲਕ ਆ ਤੇ ਆ ਵਿਸ਼ਕਰਮਾ ਦੀ ਪੂਜਾ ਆ ਆਪਣੇ ਭਾਰਤੀ ਲੋਕ ਕਰਦੇ ਨੇ। ਪਰ ਟੈਕਨੋਲੋਜੀ ਚੀਨ ਤੇ ਜਾਪਾਨ ਵਿੱਚ ਆ। ਇਹ ਦੇਵੀ ਦੇਵਤੇ ਚੜਾਵਾ ਤੁਹਾਡੇ ਹਿੰਦੁਸਤਾਨ ਤੋਂ ਲਈ ਜਾਂਦੇ ਨੇ ਤੇ ਸਰਵਿਸ ਵਿਦੇਸ਼ਾਂ ਨੂੰ ਦਈ ਜਾਂਦੇ ਨੇ। ਨਪੁੱਤਿਆਂ ਦੇ ਸਭ ਦੇ ਦਿਮਾਗਾਂ ਉੱਤੇ ਠੀਕਰਾ ਮੁੱਦਾ ਵੱਜਿਆ ਪਿਆ। ਕਿੰਨੇ ਪਾਗਲ ਨੇ ਉਹ ਲੋਕ ਜੋ ਰਾਸ਼ੀ ਦੇਖ ਕੇ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਨੇ। ਰਾਸ਼ੀ ਰਾਮ ਦੀ ਵੀ ਉਹੀ ਸੀ ਤੇ ਰਾਵਣ ਦੀ ਵੀ ਉਹੀ, ਕ੍ਰਿਸ਼ਨ ਦੀ ਵੀ ਉਹੀ ਸੀ ਤੇ ਕੰਸ ਦੀ ਵੀ ਉਹੀ, ਉਸਾਮਾ ਦੀ ਵੀ ਉਹੀ ਸੀ ਤੇ ਓਬਾਮਾ ਦੀ ਵੀ ਉਹੀ। ਇਹ ਵਿਹਲੜ ਪਖੰਡ ਤੁਹਾਨੂੰ 14ਵੀਂ ਸਦੀ ਵੱਲ ਧੱਕ ਰਹੇ ਨੇ। ਨਹੀਂ ਪੁੱਤ, ਗੁਰਦੁਆਰੇ 'ਚ ਕਹਿੰਦੇ ਵੀ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ, ਨਾਲੇ ਮੈਂ ਟੀਵੀ 'ਤੇ ਦੇਖਿਆ ਸੀ ਇੱਕ ਮੁੰਡਾ ਤੁਰਨ ਵੀ ਲੱਗ ਪਿਆ। ਸਿੱਖ ਕਿਸੇ ਚਮਤਕਾਰ ਨੂੰ ਨਹੀਂ ਮੰਨਦੇ। ਇੱਕ ਗੁਰੂ ਸਾਹਿਬ ਚੇਚਕ ਦੀ ਲਪੇੜ 'ਚ ਰਹੇ, ਕੋਈ ਚਮਤਕਾਰ ਵਿਖਾਇਆ? ਸਾਰਾ ਪਰਿਵਾਰ ਖਿੰਡ ਗਿਆ, ਕੋਈ ਚਮਤਕਾਰ ਵਿਖਾਇਆ? ਸੀਸ ਵੀ ਕਟਾ ਲਿਆ ਪਰ ਕੋਈ ਚਮਤਕਾਰ ਨਹੀਂ ਨਾ ਵਿਖਾਇਆ। ਇਹ ਸਭ ਤੁਹਾਡੇ ਵਰਗੇ ਭੋਲੇ ਭਾਲੇ ਲੋਕਾਂ ਨੂੰ ਲੁੱਟਣ ਲਈ ਹੋ ਰਿਹਾ ਤੇ ਤੁਸੀਂ ਲੋਕ ਸਮਝਦੇ ਨਹੀਂ। ਪਰ ਮੈਂ ਤੁਹਾਡੇ ਰੱਬਾਂ ਦਾ ਪਤਾ ਲਗਾ ਕੇ ਹਟੂੰਗਾ। ਹਾਂ, ਗੱਲ ਤਾਂ ਤੂੰ ਠੀਕ ਕਰਦਾ। ਚਲੋ ਪੁੱਤ, ਘਰ ਨੂੰ ਚਲੋ ਹੁਣ।